अगर साडा ये चैनल तुसी अजे तक सबसक्राइब नहीं कीता है तो इस नू तुरंत स्क्रीन दे दिखाए अनुसार सबसक्राइब कर लो अते घंटी दे निशान नू भी दबा दिओ ताकि जदों भी असी कोई वीडियो अपलोड करिए तां तुहानू पता लग सके। नमस्कार जी, मैं हाँ तुहाडा अपना बलविंदर हाली ते तुसी देख रहे हो पंजाब डेयरी। देश विदेश के दर्शकों का स्वागत करते हैं ते शुरू करते हैं अज दा प्रोग्राम। पहला चोणवीं खबरां। मुख्यमंत्री वल्लों चर्चित कतल सुलझाउण दा दावा। ससौदिया ने आख्या दिल्ली विच कल प्राइमरी स्कूल रहणगे बंद। कस्टम विभाग ने दिल्ली हवाई अड्डे तो इस साल 110 किलो सोना जब्त किया। कैप्टन अमरिंदर की भाजपा नूं सलाह, हिमाचल विच अपनी हार स्वीकार करे। पंजाब ते हरियाणा हाईकोर्ट ने आख्या भाई बलवंत सिंह राजवाणा खुद दायर करे पटीशन, तद विचार अधीन होएगी फांसी की सज़ा उम्र कैद विच। फिरोजपुर विखे सड़क हादसे के पीड़ित परिवारों नूं 1-1 लाख रुपए सरकार देवेगी। खहरा ने आख्या मैनू अदालत की कार्रवाई से पूरा भरोसा। अकाली दल वालों केजरीवाल की रिहायश का घराओ, दिल्ली पुलिस ने छड़िया पानी दियां वाचना, किया लाठीचार्ज। हुण खबरां दी विस्थार। निंदर कुग्यानवी सारे स्रोतियां नूं सत श्री अकाल कहिंदा है। डेरा सिरसा की गल करिए, सिरसा डेरा खुलण के मगरों हुण पंजाब च मशहूर डेरा सिरसा की ब्रांच सलाबतपुरा भी खुलवाउण लई रणनीति बन लगी है। उधरों पंजाब विचले प्रेमी डेरे के नाम चर्चा घर खुलण की डीक करन लगे ने। सरकारी पद्धर ते हाले भावें कोई फैसला नहीं होया, पर डेरे प्रेमी पूरे आस भंद ने। सिरसा डेरे के बूहे खोलन मगरों डेरा प्रेमी उदासी चो बाहर आए ने। पंजाब विचली डेरा सिरसा की जिहड़ी ब्रांच है सलावतपुरा, उसके बूहे हाले बंद ने, क्योंकि इसका इंचार्ज जोरा सिंह बठिंडा जेल च बंद है। चेत रहा है कि सिरसा डेरा मुखी 2007 इत्थे आए सन, जिथे विवाद भखिया सी, उस बाद डेरा मुखी पंजाब नहीं आए। BTI जिले यानी बठिंडा जिले संबंधित प्रेमी मन बना रहे हैं कि जिला प्रशासन बठिंडा तक पहुँच की जाए लिखती रूप च, नाम चर्चा कर खोलन की आग्या ली जाए। सूत्रों अनुसार डेरे मुड़ खोलन का फैसला सरकार वड्डी पद्धर उत्ते कदे भी कर सकती है। जलंधर तो खबर। अमरीका पुजन तो पहला राह विच ही लापता हो गए 6 मुंडियां दे मामले च। ट्रैवल एजेंटा खिलाफ शिकंजा कसन लगी है पंजाब सरकार। पंजाब पुलिस हरकत में आ गई है। कल पंजाब के मुख्यमंत्री कैप्टन अमरिंदर सिंह ने नकली ट्रैवल एजेंटा विरुद्ध कार्रवाई लई DGP नूं हुक्म दिते सन। भारतीय विदेश मंत्री सुषमा स्वराज ने भी कैप्टन नूं नकली ट्रैवल एजेंटा विरुद्ध कार्रवाई करन लई लिखिया सी। कपूरथला हुशियारपुर अमृतसर जिलों के 6 मुंडियां की कोई उगसुग नहीं है। इन्होंने मुंडियां ने अपने घर आखिरी वारी 2 अगस्त को संपर्क किया। इन्हों 2 जने पलाथ हल्के के दसे जाते हैं। मोहाली तो खबर। पंजाब के मुख्यमंत्री कैप्टन अमरिंदर सिंह विरुद्ध मोहाली की अदालत में सबका डिप्टी स्पीकर बीर दविंदर सिंह ने जमीन घोटाले संबंधी पेशी भुगती, तो अदालत में इस विच अपनी गवाही लई पेशकश की। इस कारण कैप्टन अमरिंदर सिंह दी मुश्किलां होर भी वधेरे हो गई ने। जबकि बीते समय विजिलेंस ने कैप्टन ते उन्हां दे 2 साथियों वड्डी राहत दिंदिया क्लीन चिट दिती होई सी। मोहाली की अदालत ने हुण पंजाब विजिलेंस ते सूबा सरकार नूं 29 नवंबर तक अपना पक्ष रखण वास्ते आख्या है। सुखपाल सिंह खहरा जारी समन मुद्दे उत्ते हुण अगली सुनवाई 9 नवंबर नूं होएगी। फिलहाल उन्हां नूं पंजाब ते हरियाणा हाईकोर्ट वल्लों कच्ची राहत दिती गई है। दूजे बन्ने खहरा मामले च आम आदमी पार्टी दीआं 2 महिला MLA मीणो मीणी होईआं। यह महिला MLA रुपिंदर कौर रूबी ते बलविंदर कौर हन। इस तरह खहरा मामले में पार्टी अंदर अंदरूनी कलेश होर भी वध गया है। केंद्रीय हाईकमान खहरा मुद्दे ते चुप बैठी है। भगवंत मान ने भी कानूनी गल आ के पल्ला छडाउण दी गल आखी है। फरीदकोट तो खबर। भगवंत मान के PA निजी है जिहड़े इस वेले फरीदकोट तो आम आदमी के मैंबर पार्लीमेंट प्रोफेसर साधु सिंह नाल 33 लाख की वड्डी ठगी मार गए ने। साधु सिंह ने फरीदकोट के SSP नूं लिखती शिकायत दिती है और नाल दी नाल PA दा नाम गुरसेवक सिंह प्रीत वासी अमीवाला जिला मोगा दस्या गया है। पुलिस ने केस दर्ज कर लिया। अजकल भी गुरसेवक सिंह भगवंत मान का निजी सकत्र है और गुरसेवक सिंह 2014 तो 2016 तक प्रोफेसर साधु सिंह का निजी सकत्र रह चुका है। जब साधु सिंह बीमार होए तो DMC दाखिल सन, तो ATM वर्तन के दोषों तहत गुरसेवक ते काला माला करन दे दोष लगे ने। पंजाब विच जिवें जिवें नशियां दी फड़ोफड़ी तेज़ होई जा रही है, नशा तस्कर वड्डी पद्धर ते फड़े जाण लगे ने, पर फिर भी इन्हां दे उत्ते लगाम हाले बहुत ढिल्ली है। पर नशे छड्डण वाले नशेड़ी हस्पतालीं दाखल होए ते उन्हां नूं स्ट्रोंग मैडिसन जो पेन कलर हुंदी है ट्रैमाडोल, उस दा नशा लग गया। पंजाब सरकार ने 15 लाख ट्रैमाडोल गोलियां दा नवां ऑर्डर दिता है। 3 सालों में 50 लाख गोलियां दी लागत हुई है और पंजाब दीआं कई जेलां विच कैदी भी ट्रैमाडोल दीआं गोलियां खा के अपना चस पूरा कर रहे ने।
श्री गुरु ग्रंथ साहब जी की बेअदबी कांड विच पहला रहे डी जी पी समेर सिंह सैनी का नाम गूंजन लग पाया। जस्टिस रणजीत सिंह कमिश्नर वालों उन्होंने अपना पक्ष रखने लिए सद्या गया सी, पर सैनी ने हुंगारा नहीं भरिया। जस्टिस ने कहा कि जांच चले जा रही है, सैनी ने हाले अपना हलफनामा नहीं दायर किया। चेते रहे कि बैबल गोली कांड विच दो जड़े है मुजहरा कर रहे और मारे गए सन मुजहराकारी, और जस्टिस रणजीत सिंह कमिश्नर हुण सैनी के पक्ष सुने तो बिना ही अगली कार्रवाई कर सकता है। ਪੰਜਾਬ ਦੇ ਮੁੱਖ ਮੰਤਰੀ ਨੇ ਸੂਬੇ ਵਿੱਚ ਪਿਛਲੇ ਸਮੇਂ ਦੌਰਾਨ ਹੋਈਆਂ ਚਰਚਿਤ ਕਤਲਾਂ ਜਿਨ੍ਹਾਂ ਵਿੱਚ ਜਗਦੀਸ਼ ਗਗਨੇਜਾ, ਰਵਿੰਦਰ ਗੁਸਾਈ ਨੂੰ ਕਤਲ ਦੀ ਘਟਨਾ ਨੂੰ ਸੁਲਝਾਉਣ ਦਾ ਦਾਅਵਾ ਕਰਦਿਆਂ ਇਹਨਾਂ ਮਾਮਲੇ ਵਿੱਚ ਪੁਲਿਸ ਵੱਲੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ ਜਿਨ੍ਹਾਂ ਦੇ ਸੰਬੰਧ ਵਿਦੇਸ਼ਾਂ ਨਾਲ ਨੇ। ਉਹਨਾਂ ਆਖਿਆ ਕਿ ਕਤਲ ਵਿੱਚ ਜਿਹੜੇ ਹਥਿਆਰ ਵਰਤੇ ਗਏ ਆ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ, ਜਦਕਿ ਗ੍ਰਿਫਤਾਰ ਵਿਅਕਤੀਆਂ ਦੇ ਸੰਬੰਧ ਵਿੱਚ ISI ਨਾਲ ਵੀ ਇਹਨਾਂ ਦੇ ਸੰਬੰਧ ਸਾਬਤ ਹੋ ਗਏ ਨੇ। ਕੈਪਟਨ ਦੇ ਅਨੁਸਾਰ ਗ੍ਰਿਫਤਾਰ ਵਿਅਕਤੀਆਂ ਨੂੰ ਹਥਿਆਰ ਸਪਲਾਈ ਕਰਨ ਵਾਲੇ ਕੁਝ ਗੈਂਗਸਟਰ ਵੀ ਸਾਹਮਣੇ ਆਏ ਆ, ਜਿਨ੍ਹਾਂ ਵਿੱਚੋਂ ਨਾਭਾ ਜੇਲ੍ਹ ਵਿੱਚ ਬੰਦ ਇੱਕ ਗੈਂਗਸਟਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਆਖਿਆ ਕਿ ਇਸ ਮਾਮਲੇ ਵਿੱਚ ਹਾਲੇ ਸਭ ਕੁਝ ਨਹੀਂ ਦੱਸਿਆ ਜਾ ਰਿਹਾ, ਬਾਅਦ ਵਿੱਚ ਸਭ ਕੁਝ ਕਲੀਅਰ ਕਰ ਦਿੱਤਾ ਜਾਏਗਾ। ਇਸ ਮੌਕੇ ਤੇ DGP ਸੁਰੇਸ਼ ਅਰੋੜਾ ਵੀ ਮੌਜੂਦ ਸਨ। ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਤੇ ਹੋਰਨਾਂ ਆਗੂਆਂ ਨੇ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦਾ ਘਿਰਾਓ ਕਰਨ ਮੌਕੇ ਰੋਸ ਪ੍ਰਦਰਸ਼ਨ ਕੀਤਾ। ਇਹ ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਪੰਜਾਬ ਵਿੱਚ ਨਸ਼ਿਆਂ ਦੀ ਤਸਕਰੀ ਕਰਨ ਤੇ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਵੱਲੋਂ ਦੋਹਰੇ ਮਾਪਦੰਡ ਅਪਣਾਉਣ, ਸੁਖਪਾਲ ਸਿੰਘ ਖਹਿਰਾ ਨੂੰ ਅਦਾਲਤ ਵੱਲੋਂ ਤਲਬ ਕੀਤੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਅਹੁਦੇ ਤੋਂ ਨਾ ਹਟਾਉਣ ਦੇ ਰੋਸ ਵਜੋਂ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਮਨਜਿੰਦਰ ਸਿੰਘ ਸਰਸਾ ਨੇ ਕੇਜਰੀਵਾਲ ਨੂੰ ਸਵਾਲ ਕੀਤਾ ਕਿ ਉਹ ਖਹਿਰਾ ਦੇ ਖਿਲਾਫ਼ ਕਾਰਵਾਈ ਤੋਂ ਕਿਉਂ ਡਰ ਰਹੇ ਨੇ। ਅਕਾਲੀ ਦਲ ਵੱਲੋਂ ਕੇਜਰੀਵਾਲ ਦੀ ਰਿਹਾਇਸ਼ ਦਾ ਘਿਰਾਓ ਕੀਤਾ, ਦਿੱਲੀ ਪੁਲਿਸ ਨੇ ਪਾਣੀ ਦੀਆਂ ਵਾਛੜਾਂ ਕੀਤੀਆਂ ਤੇ ਲਾਠੀਚਾਰਜ ਵੀ ਕੀਤਾ, ਜਿਸ ਤੇ ਇੱਕ ਅਕਾਲੀ ਦਲ ਦੇ ਵਰਕਰ ਦੀ ਬਾਂਹ ਟੁੱਟ ਗਈ। ਪੰਜਾਬ ਦੇ ਮੁੱਖ ਮੰਤਰੀ ਨੇ ਹਿਮਾਚਲ ਵਿਧਾਨ ਸਭਾ ਖੇਤਰ ਦੇ ਤਹਿਤ ਲਲੜੀ ਵਿੱਚ ਚੋਣ ਪ੍ਰਚਾਰ ਦੌਰਾਨ ਕਿਹਾ ਕਿ ਭਾਜਪਾ ਨੂੰ ਹਿਮਾਚਲ ਵਿੱਚ ਆਪਣੀ ਹਾਰ ਸਵੀਕਾਰ ਕਰ ਲੈਣੀ ਚਾਹੀਦੀ ਹੈ। ਉਹਨਾਂ ਆਖਿਆ ਕਿ ਕੇਂਦਰ ਦੀ ਮੋਦੀ ਸਰਕਾਰ ਨੂੰ ਹਿਮਾਚਲ ਵਿੱਚ ਹਾਰ ਦਾ ਡਰ ਸਤਾ ਰਿਹਾ, ਜਿਸ ਦੇ ਚੱਲਦਿਆਂ ਪੂਰੀ ਕੇਂਦਰ ਸਰਕਾਰ ਨੇ ਹਿਮਾਚਲ ਵਿੱਚ ਪ੍ਰਚਾਰ ਲਈ ਦਿਨ ਰਾਤ ਇੱਕ ਕੀਤਾ ਹੈ। ਹਿਮਾਚਲ ਪ੍ਰਦੇਸ਼ ਵਿੱਚ 9 ਨਵੰਬਰ ਨੂੰ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਅੱਜ ਖਤਮ ਹੋ ਗਿਆ। ਜੰਮੂ ਕਸ਼ਮੀਰ ਅੱਤਵਾਦੀ ਫੰਡਿੰਗ ਮਾਮਲੇ ਵਿੱਚ ਕੌਮੀ ਜਾਂਚ ਏਜੰਸੀ ਨੇ 36,34,576 ਰੁਪਏ ਦੀ ਗੈਰ ਕਾਨੂੰਨੀ ਕਰੰਸੀ ਜ਼ਬਤ ਕੀਤੀ ਹੈ। ਇਸ ਮਾਮਲੇ ਵਿੱਚ 9 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਉਧਰ ਕਸਟਮ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਇਸ ਸਾਲ ਦਿੱਲੀ ਹਵਾਈ ਅੱਡੇ ਤੋਂ 110 ਕਿਲੋ ਸੋਨਾ ਜ਼ਬਤ ਕੀਤਾ ਗਿਆ, ਜਿਸ ਦੀ ਕੀਮਤ 37 ਕਰੋੜ ਰੁਪਏ ਬਣਦੀ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਥਾਣਾ ਜਨਾਲਾ ਅਧੀਨ ਆਉਂਦੇ ਪਿੰਡ ਮਾਝੀ ਮੀਆਂ ਵਿਖੇ ਦੇਰ ਸ਼ਾਮ ਇੱਕ ਧਿਰ ਵੱਲੋਂ 10 ਏਕੜ ਜ਼ਮੀਨ ਦਾ ਕਬਜ਼ਾ ਕਰਨ ਉਪਰੰਤ ਚਲਾਈਆਂ ਗੋਲੀਆਂ ਨਾਲ ਦੂਜੀ ਧਿਰ ਦੀਆਂ 3 ਔਰਤਾਂ, 2 ਬੱਚੇ ਤੇ 3 ਆਦਮੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਅੰਮ੍ਰਿਤਸਰ ਲਿਜਾਇਆ ਗਿਆ। ਥਾਣਾ ਜਨਾਲਾ ਦੀ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਅਤੇ ਹਰਿਆਣਾ ਹਾਈਕੋਰਟ ਨੇ ਭਾਈ ਬਲਵੰਤ ਸਿੰਘ ਰਾਜਵਾਣਾ ਦੀ ਸਜ਼ਾ ਸੰਬੰਧੀ ਉਸ ਦੀ ਸਤਿਕਾਰਯੋਗ ਭੈਣ ਵੱਲੋਂ ਦਾਇਰ ਪਟੀਸ਼ਨ ਨੂੰ ਰੱਦ ਕਰਦਿਆਂ ਆਖਿਆ ਕਿ ਭਾਈ ਰਾਜਵਾਣਾ ਖੁਦ ਵੀ ਅਦਾਲਤ ਵਿੱਚ ਪਟੀਸ਼ਨ ਦਾਇਰ ਕਰ ਸਕਦਾ ਹੈ। ਤੁਹਾਨੂੰ ਯਾਦ ਹੋਣਾ ਕਿ ਸਾਲ 2007 ਵਿੱਚ ਭਾਈ ਰਾਜਵਾਣਾ ਨੂੰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ ਵਿੱਚ ਅਦਾਲਤ ਨੇ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਭਾਈ ਰਾਜਵਾਣਾ ਦੀ ਸਜ਼ਾ ਮਾਫ਼ੀ ਲਈ ਕਈ ਸਿੱਖ ਜਥੇਬੰਦੀਆਂ ਨੇ ਮਿਲ ਕੇ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਪਾਈ ਸੀ, ਜੋ ਮਨਜ਼ੂਰ ਨਹੀਂ ਹੋਈ। ਇਸ ਤੋਂ ਬਾਅਦ ਭਾਈ ਰਾਜਵਾਣਾ ਦੀ ਫਾਂਸੀ ਦਾ ਦਿਨ ਵੀ ਆ ਗਿਆ, ਪਰ ਸਰਕਾਰ ਤੇ ਸਿੱਖ ਜਥੇਬੰਦੀਆਂ ਦੇ ਦਬਾਅ ਕਰਕੇ ਇਸ ਨੂੰ ਟਾਲ ਦਿੱਤਾ ਗਿਆ ਸੀ। ਭਾਈ ਰਾਜਵਾਣਾ ਦੀ ਸਤਿਕਾਰਯੋਗ ਭੈਣ ਭੈਣ ਕੁਲਦੀਪ ਕੌਰ ਨੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਕੋਲ ਆਪਣੇ ਸਤਿਕਾਰਯੋਗ ਭਰਾ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਸੰਬੰਧੀ ਅਰਜ਼ੀ ਦਿੱਤੀ ਸੀ, ਜੋ ਅਦਾਲਤ ਨੇ ਇਹ ਕਹਿੰਦਿਆਂ ਰੱਦ ਕਰ ਦਿੱਤੀ ਹੈ ਕਿ ਭਾਈ ਰਾਜਵਾਣਾ ਖੁਦ ਅਪੀਲ ਕਰੇ। ਜ਼ਿਕਰਯੋਗ ਹੈ ਕਿ ਭਾਈ ਰਾਜਵਾਣਾ ਬਚਾਅ ਵਿੱਚ ਕੋਈ ਅਪੀਲ ਨਹੀਂ ਸੀ ਕਰਨਾ ਚਾਹੁੰਦਾ। ਪੰਜਾਬ ਵਿਧਾਨ ਸਭਾ ਵਿੱਚ ਆਮ ਆਦਮੀ ਪਾਰਟੀ ਦੇ ਅਤੇ ਵਿਰੋਧੀ ਧਿਰ ਦੇ ਆਗੂ ਸੁਖਪਾਲ ਖਹਿਰਾ ਦੇ ਨਸ਼ਾ ਤਸਕਰਾਂ ਨਾਲ ਸੰਬੰਧਾਂ ਦੀਆਂ ਗੱਲਾਂ ਉੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਅੱਜ ਇਕਮੁੱਠਤਾ ਦਿਖਾਈ ਹੈ। ਆਮ ਆਦਮੀ ਪਾਰਟੀ ਦੇ 20 ਵਿਧਾਇਕਾਂ ਵਿੱਚੋਂ 14 ਨੇ ਖਹਿਰਾ ਦਾ ਪੱਖ ਪੂਰਦਿਆਂ ਉਲਟ ਸੁਰਾਂ ਵਾਲੇ 6 ਵਿਧਾਇਕਾਂ ਵਿਰੁੱਧ ਪਾਰਟੀ ਹਾਈਕਮਾਨ ਤੋਂ ਕਾਰਵਾਈ ਦੀ ਮੰਗ ਕੀਤੀ। ਪੰਜਾਬ ਦੇ ਉਪ ਕਨਵੀਨਰ ਅਮਨ ਅਰੋੜਾ ਨੂੰ ਇਹ ਵਿਧਾਇਕ ਮਿਲੇ ਤੇ ਵਿਰੋਧੀ ਧਿਰ ਦੀ ਨੇਤਾ ਸਰਬਜੀਤ ਕੌਰ ਮਾਣੂਕੇ ਤੇ ਤਲਵੰਡੀ ਸਾਬੋ ਤੋਂ ਵਿਧਾਇਕ ਬਲਜਿੰਦਰ ਕੌਰ ਸਮੇਤ ਉਹਨਾਂ 6 ਵਿਧਾਇਕਾਂ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ, ਜਿਨ੍ਹਾਂ ਨੇ ਸੁਖਪਾਲ ਖਹਿਰਾ ਨੂੰ ਅਸਤੀਫਾ ਦੇਣ ਦੀ ਨਸੀਹਤ ਦੇ ਦਿੱਤੀ ਸੀ। ਖਹਿਰਾ ਨੇ ਆਪਣੀ ਸ਼ਕਤੀ ਪ੍ਰਦਰਸ਼ਨ ਵਜੋਂ ਵਿਧਾਇਕਾਂ ਦੀ ਮੀਟਿੰਗ ਤੋਂ ਬਾਅਦ ਪੱਤਰਕਾਰ ਸੰਮੇਲਨ ਕਰਵਾਇਆ ਤੇ ਉਹਨਾਂ ਵਿਰੁੱਧ ਛਿੜੀ ਅਸਤੀਫਾ ਮੁਹਿੰਮ ਨੂੰ ਕਾਂਗਰਸ ਤੇ ਅਕਾਲੀ ਦਲ ਦੀ ਮਿਲੀ ਭੁਗਤ ਦੱਸਿਆ। ਦਿੱਲੀ ਵਿੱਚ ਹਵਾ ਪ੍ਰਦੂਸ਼ਣ ਬਹੁਤ ਜ਼ਿਆਦਾ ਗੰਭੀਰ ਪੱਧਰ ਤੇ ਪਹੁੰਚ ਚੁੱਕਾ ਹੈ। ਪ੍ਰਦੂਸ਼ਣ ਸਹਿਣ ਸਮਰੱਥਾ ਮਿਆਰ ਯਾਨੀ ਪੋਲਿਊਸ਼ਨ ਸਟੈਂਡਰਡ ਦੇ ਕਈ ਗੁਣਾ ਜ਼ਿਆਦਾ ਵੱਧ ਜਾਣ ਕਰਕੇ ਪੂਰੀ ਦਿੱਲੀ ਵਿੱਚ
ਧੁੰਦ ਦੀ ਮੋਟੀ ਚਾਦਰ ਵਿਛ ਗਈ। ਅੱਜ ਸਵੇਰੇ 10 ਵਜੇ ਤੱਕ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਹਵਾ ਦੀ ਗੁਣਵੱਤਾ ਨੂੰ ਬੇਹੱਦ ਗੰਭੀਰ ਹਾਲਤ ਵਿੱਚ ਦੱਸਿਆ, ਜਿਸ ਦਾ ਮਤਲਬ ਪ੍ਰਦੂਸ਼ਣ ਬਹੁਤ ਖਤਰਨਾਕ ਪੱਧਰ ਤੇ ਪਹੁੰਚ ਚੁੱਕਾ ਹੈ। ਐਨਜੀਟੀ ਨੇ ਹਵਾ ਦੀ ਬੇਹੱਦ ਖਰਾਬ ਗੁਣਵੱਤਾ ਲਈ ਦਿੱਲੀ, ਉੱਤਰ ਪ੍ਰਦੇਸ਼ ਤੇ ਹਰਿਆਣਾ ਸਰਕਾਰ ਨੂੰ ਫਿਟ ਲਾਣਤ ਪਾਈ। ਇਸ ਵਾਰ ਪੰਜਾਬ ਦਾ ਬਚਾਅ ਹੋ ਗਿਆ। ਐਨਜੀਟੀ ਦੇ ਚੇਅਰਪਰਸਨ ਜਸਟਿਸ ਸਵਤੰਤਰ ਕੁਮਾਰ ਦੀ ਅਗਵਾਈ ਵਾਲੀ ਅਦਾਲਤ ਨੇ ਤਿੰਨਾਂ ਸੂਬਿਆਂ ਤੋਂ ਜਵਾਬ ਤਲਬੀ ਕੀਤੀ ਹੈ ਕਿ ਅਜਿਹੇ ਐਮਰਜੈਂਸੀ ਵਾਲੇ ਹਾਲਾਤਾਂ ਦੇ ਨਿਬੇੜੇ ਲਈ ਕੀ ਕਦਮ ਚੁੱਕੇ ਗਏ ਨੇ। ਐਨਜੀਟੀ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਫਸਲਾਂ ਦੀ ਰਹਿੰਦ ਖੂੰਹਦ ਸੜਨ ਦੀਆਂ ਘਟਨਾਵਾਂ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਕਮੀ ਆਈ ਹੈ ਤੇ ਰਹਿੰਦ ਖੂੰਹਦ ਸੜਨ ਦੀਆਂ 22,269 ਘਟਨਾਵਾਂ ਵਾਪਰੀਆਂ। ਪੰਜਾਬ ਸਰਕਾਰ ਨੂੰ ਐਨਜੀਟੀ ਨੇ ਹੁਕਮ ਦਿੱਤਾ ਸੀ ਕਿ 21 ਕਿਸਾਨਾਂ ਨੂੰ ਪੇਸ਼ ਕਰਨ, ਜਿਨ੍ਹਾਂ ਦੀ ਫਸਲ ਦੀ ਰਹਿੰਦ ਖੂੰਹਦ ਨੂੰ ਨਾ ਸੜਨ ਦੇ ਵਿੱਚੋਂ ਮੁਆਵਜ਼ਾ ਤੇ ਢਾਂਚਾ ਮੁਹੱਈਆ ਕਰਵਾਇਆ ਗਿਆ ਸੀ। ਐਨਜੀਟੀ ਨੇ ਸੂਬਾ ਸਰਕਾਰ ਨੂੰ ਕਿਹਾ ਸੀ ਕਿ ਉਸ ਬਾਰੇ ਬਣੀ ਬਿਆਨ ਦੱਸੇ ਜੋ ਘੱਟੋ ਘੱਟ ਕਿਸੇ ਇੱਕ ਜ਼ਿਲ੍ਹੇ ਵਿੱਚ ਸ਼ੁਰੂ ਕੀਤੀ ਜਾ ਸਕੇ, ਇਕੱਲੇ ਕਿਸਾਨਾਂ ਨੂੰ ਬੈਂਚ ਸਾਹਮਣੇ ਪੇਸ਼ ਨਾ ਕੀਤਾ ਜਾਵੇ। ਐਨਜੀਟੀ ਦਿੱਲੀ ਦੇ ਮੁੱਖ ਮੰਤਰੀ ਨੂੰ ਸਕੂਲ ਬੰਦ ਕਰਨ ਦੀ ਸਲਾਹ ਦੇ ਚੁੱਕੀ ਹੈ ਤਾਂ ਜੋ ਬੱਚਿਆਂ ਦੀ ਸਿਹਤ ਤੇ ਕੋਈ ਅਸਰ ਨਾ ਪਵੇ। ਬੀਤੀ ਸ਼ਾਮ ਤੱਕ ਹਵਾ ਦੀ ਗੁਣਵੱਤਾ ਤੇ ਦ੍ਰਿਸ਼ਟੀ ਵਿੱਚ ਤੇਜ਼ੀ ਨਾਲ ਗਿਰਾਵਟ ਆਈ। ਇਸ ਤੋਂ ਇਲਾਵਾ ਨਮੀ ਤੇ ਪ੍ਰਦੂਸ਼ਣ ਦੇ ਮਿਲਾਨ ਕਰਕੇ ਸ਼ਹਿਰ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਮਨੁੱਖੀ ਅਧਿਕਾਰਾਂ ਬਾਰੇ ਵਕੀਲਾਂ ਦੀ ਸੰਸਥਾ ਨੇ ਪੰਜਾਬ ਤੇ ਹਰਿਆਣਾ ਹਾਈਕੋਰਟ ਵਿੱਚ ਅਰਜ਼ੀ ਦਾਖਲ ਕਰਕੇ ਡਰੱਗ ਮਾਫੀਆ ਵਿੱਚ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠਾ ਦੀ ਕਥਿਤ ਸ਼ਮੂਲੀਅਤ ਦੀ ਜਾਂਚ ਕਰਾਉਣ ਦੀ ਮੰਗ ਕੀਤੀ ਗਈ। ਕੇਸ ਦੀ ਸੁਣਵਾਈ 28 ਨਵੰਬਰ ਨੂੰ ਹੋਏਗੀ। ਅਰਜ਼ੀ ਵਿੱਚ ਕਿਹਾ ਗਿਆ ਕਿ ਡਰੱਗ ਰੈਕਟ ਵਿੱਚ ਗ੍ਰਿਫਤਾਰ ਕੀਤੇ ਗਏ ਜਗਜੀਤ ਸਿੰਘ ਚਾਹਲ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਪੁੱਛਗਿੱਛ ਵਿੱਚ ਮਜੀਠੇ ਦੇ ਕਥਿਤ ਡਰੱਗ ਧੰਦੇ ਵਿੱਚ ਸ਼ਾਮਲ ਹੋਣ ਦੀ ਗੱਲ ਕਹੀ ਸੀ, ਲਿਹਾਜ਼ਾ ਮਜੀਠੀਆ ਕੋਲੋਂ ਪੁੱਛਗਿੱਛ ਹੋਣੀ ਚਾਹੀਦੀ ਹੈ। ਹਾਈਕੋਰਟ ਨੇ ਅਰਜ਼ੀ ਦੀ ਸੁਣਵਾਈ ਡਰੱਗ ਕੇਸ ਦੀ ਮੁੱਖ ਸੁਣਵਾਈ ਨਾਲ ਜੋੜ ਦਿੱਤੀ। ਇਸ ਮਾਮਲੇ ਵਿੱਚ ਈਡੀ ਨੇ ਪੰਜਾਬ ਸੂਬੇ ਦੇ ਮਜੀਠੀਆਂ ਨੂੰ ਪੁੱਛਗਿੱਛ ਲਈ ਤਲਬ ਕੀਤਾ ਸੀ। ਡਾਇਰੈਕਟੋਰੇਟ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਸੰਬੰਧੀ ਜਿਹੜੇ ਦੋਸ਼ੀਆਂ ਦੀ ਪੁੱਛਗਿੱਛ ਕੀਤੀ ਹੈ, ਉਹਨਾਂ ਨੇ ਮਜੀਠੀਆ ਦਾ ਕਥਿਤ ਤੌਰ ਤੇ ਨਾਮ ਵੀ ਲਿਆ ਸੀ। ਕੌਮਾਂਤਰੀ ਸਮਗਲਰ ਜਗਦੀਸ਼ ਭੁੱਲਾ ਦੀ ਗ੍ਰਿਫਤਾਰੀ ਤੋਂ ਪਹਿਲਾਂ ਫੜੇ ਅੰਮ੍ਰਿਤਸਰ ਦੇ ਵਪਾਰੀ ਬਿੱਟੂ ਔਲਖ ਤੇ ਜਗਜੀਤ ਸਿੰਘ ਚਾਹਲ ਦੇ ਪਰਿਵਾਰ ਵਾਲਿਆਂ ਨੇ ਵੀ ਆਪਣੇ ਬਿਆਨਾਂ ਵਿੱਚ ਵਿਕਰਮ ਸਿੰਘ ਮਜੀਠਾ ਦਾ ਨਾਮ ਲਿਆ ਸੀ। ਉਹਨਾਂ ਨੇ ਆਪਣੇ ਬਿਆਨਾਂ ਵਿੱਚ ਆਖਿਆ ਸੀ ਕਿ ਵਿਕਰਮ ਸਿੰਘ ਮਜੀਠਾ ਕੈਨੇਡਾ ਵਿੱਚ ਰਹਿੰਦੇ ਡਰੱਗ ਡੀਲਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜਦਕਿ ਬੀਤੇ ਦਿਨੀ ਟ੍ਰਿਬਿਊਨ ਅਖ਼ਬਾਰ ਨੇ ਮਜੀਠਾ ਦੇ ਕੋਲੋਂ ਮਾਫ਼ੀ ਮੰਗੀ ਸੀ ਤੇ ਕਿਹਾ ਸੀ ਕਿ ਉਹਨਾਂ ਤੇ ਲਾਏ ਗਏ ਖ਼ਬਰਾਂ ਅਤੇ ਦੋਸ਼ ਝੂਠੇ ਨੇ। ਪੰਜਾਬ ਦੀਆਂ ਸੜਕਾਂ ਦੇ ਉੱਤੇ ਵਾਪਰਦੇ ਨਿਤ ਦਿਨ ਸੜਕ ਹਾਦਸੇ ਸੋਚਣ ਵਾਸਤੇ ਮਜਬੂਰ ਕਰਦੇ ਨੇ ਔਰ ਮੰਦਭਾਗੀਆਂ ਖਬਰਾਂ ਜਿਹੜੀਆਂ ਹੈ ਭਿਆਨਕ ਸੜਕ ਹਾਦਸੇ ਦੀਆਂ ਪੰਜਾਬ ਦੇ ਕੋਨੇ ਕੋਨੇ ਤੋਂ ਆ ਰਹੀਆਂ ਨੇ। ਪੰਜਾਬ ਦੀਆਂ ਸੜਕਾਂ ਲਹੂ ਪੀਣੋਂ ਨਹੀਂ ਹਟ ਰਹੀਆਂ। ਆਏ ਦਿਨ ਭਿਆਨਕ ਸੜਕ ਹਾਦਸੇ ਲੋਕਾਂ ਦੀ ਜਾਨ ਦਾ ਖੌਫ ਬਣ ਰਹੇ ਨੇ। ਮੰਦਭਾਗੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ। ਖਬਰ ਹੈ ਸੰਘਣੀ ਧੁੰਦ ਕਾਰਨ ਇੱਕ ਬੱਸ ਅਤੇ ਇੱਕ ਟਰਾਲੇ ਦਰਮਿਆਨ ਭਿਆਨਕ ਟੱਕਰ ਹੋਈ ਹੈ। 8 ਲੋਕ ਮਾਰੇ ਗਏ ਨੇ, 6 ਲੋਕ ਗੰਭੀਰ ਜ਼ਖਮੀ ਹੋਏ ਨੇ, ਦਰਜਨਾਂ ਸਵਾਰੀਆਂ ਮਾਮੂਲੀ ਜ਼ਖਮੀ ਨੇ। ਇਹ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਮੁੱਖ ਰੋਡ ਅਤੇ ਪਿੰਡ ਕਰੀਵਾਲਾ ਨੇੜੇ ਪੈਟਰੋਲ ਪੰਪ ਕੋਲ ਵਾਪਰਿਆ। ਹਾਦਸਾ ਗ੍ਰਸਤ ਬੱਸ ਫਰੀਦਕੋਟ ਡੀਪੂ ਦੀ ਦੱਸੀ ਜਾ ਰਹੀ ਹੈ, ਜੋ ਕਿ ਵਾਹਨ ਨੂੰ ਓਵਰਟੇਕ ਕਰ ਰਹੀ ਸੀ। 4 ਲੋਕ ਮੌਕੇ 'ਤੇ ਮਾਰੇ ਗਏ, 4 ਦੀ ਮੌਤ ਹਸਪਤਾਲ 'ਚ ਹੋਈ ਹੈ। ਹਾਦਸੇ ਕਾਰਨ ਦੋਵਾਂ ਵਾਹਨਾਂ ਦੇ ਚੀਥੜੇ ਦੂਰ ਦੂਰ ਤੱਕ ਉੱਡ ਗਏ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸਿਹਤ ਮੰਤਰੀ ਬਰਮਿੰਦਰਾ ਨੇ ਮਾਰੇ ਗਏ ਪਰਿਵਾਰਾਂ ਨਾਲ ਹਮਦਰਦੀ ਪ੍ਰਗਟਾਈ ਹੈ ਅਤੇ ਹਰ ਤਰ੍ਹਾਂ ਦੀ ਸੰਭਵ ਸਹਾਇਤਾ ਦਾ ਐਲਾਨ ਕੀਤਾ ਜਾ। ਅੱਜ ਮੌਸਮ ਫਿਰ ਤੋਂ ਖਰਾਬ ਰਿਹਾ, ਧੁੱਪ ਨਾ ਦੇ ਬਰਾਬਰ ਨਿਕਲੀ ਹੈ। ਹਫ਼ਤੇ ਤੋਂ ਵੱਧ ਸਮੇਂ ਤੋਂ ਮੌਸਮ ਆਕਾਸ਼ ਉੱਤੇ ਗਰਦੋ ਗੁਬਾਰ ਵਾਲਾ ਚੱਲ ਰਿਹਾ ਹੈ। ਸਵੇਰ ਵੇਲੇ ਪੈਂਦੀ ਕਰੂਤੀ ਧੁੰਦ ਖੁਸ਼ਕ ਅਤੇ ਅੰਨੀ ਬੋਲੀ ਹੈ, ਜਿਸ ਕਾਰਨ ਰੇਲਾਂ ਲੇਟ ਹੋ ਰਹੀਆਂ ਨੇ, ਲੋਕ ਬਿਮਾਰ ਹੋ ਰਹੇ ਨੇ, ਖੰਘ ਗਲਾ ਖਰਾਬ ਹੋ ਰਿਹਾ, ਬੁਖਾਰ ਹੋ ਰਿਹਾ, ਅੱਖਾਂ ਸੜ ਰਹੀਆਂ ਨੇ ਅਤੇ ਆਮ ਬਿਮਾਰੀਆਂ ਲੋਕਾਂ ਨੂੰ ਚਿੰਬੜ ਰਹੀਆਂ। ਦੂਜੇ ਪਾਸੇ ਪੰਜਾਬ ਦੇ ਸਿਹਤ ਮੰਤਰੀ ਬਰਮਿੰਦਰਾ ਦਾ ਆਖਣਾ ਕਿ ਸਾਡੀ ਸਰਕਾਰ ਨੇ ਡੇਂਗੂ ਦੀ ਬਿਮਾਰੀ ਨਾਲ ਨਿਪਟਣ ਵਾਸਤੇ ਕਮਰ ਕਸੇ ਕਸ ਲਾਏ ਨੇ ਅਤੇ ਮਰੀਜ਼ਾਂ ਉੱਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਬਰਮਿੰਦਰਾ ਨੇ ਕਿਹਾ ਕਿ ਡੇਂਗੂ ਉੱਤੇ ਕਾਬੂ ਛੇਤੀ ਪਾਇਆ ਜਾ ਰਿਹਾ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਉੱਤਰ ਭਾਰਤ ਦੇ ਕਈ ਹਿੱਸਿਆਂ ਸਮੇਤ ਪੰਜਾਬ ਵਿੱਚ ਭਾਰੀ ਧੁੰਦ ਪੈ ਰਹੀ ਹੈ, ਜਿਸ ਕਰਕੇ ਸੜਕੀ ਆਵਾਜਾਈ ਬੇਹੱਦ ਪ੍ਰਭਾਵਿਤ ਹੋਈ। ਰੋਜ਼ਾਨਾ ਕੰਮਕਾਰ ਤੇ ਦਫ਼ਤਰ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ, ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।